ਚਾਦਰ ਸੀ ਇੱਕ, ਉਹ ਮਤਲਬ ਉਹਨੂੰ ਸੁੰਘਾਈ ਗਈ ਹੈ। ਕੁੱਤਾ ਐਨ ਉਸ ਮੌਕੇ ਤੇ ਜਾ ਕੇ ਤੇ ਚੋਰ ਦੀ ਮੰਜੀ ਤੇ ਜਾ ਕੇ ਬੈਠ ਗਿਆ। ਉਸ ਤੋਂ ਬਾਅਦ ਕੁੱਤੇ ਨੂੰ ਫਿਰ ਉਠਾਇਆ ਗਿਆ। ਕੁੱਤਾ ਉਸ ਤੋਂ ਬਾਅਦ ਦੁਬਾਰਾ ਉਹਨੂੰ ਕੋਈ 8-10 ਕਿੱਲੇ ਫਿਰ ਪਿੱਛਾ ਲਿਜਾ ਕੇ ਛੱਡਿਆ ਗਿਆ। ਕੁੱਤਾ ਦੁਬਾਰਾ ਉਸੇ ਮੰਜੀ ਤੇ ਆਇਆ ਹੈ। ਉਸ ਮੰਜੀ ਤੋਂ ਉੱਠ ਕੇ ਤੇ ਉਹਨੂੰ ਮਹਿਸੂਸ ਹੋਇਆ ਜਾਂ ਉਹਨੇ ਆਪਣੀ ਸਾਈਕੀ ਦੇ ਨਾਲ ਕੁੱਤੇ ਨੇ ਇਹ ਚੀਜ਼ ਬਰਾਮਦ ਕਰਵਾ ਦਿੱਤੀ ਹੈ। ਇਹ ਸੋਨਾ ਹੈ ਜੋ ਕਿ ਸਾਡਾ ਹੀ ਹੈ, ਇਹ ਮੁਹੰਮਦ ਮਨਸ਼ੇ ਦੀ ਮਲਕੀਅਤ ਹੈ। ਇਹ ਬਰਾਮਦ ਹੋ ਗਿਆ ਹੈ। ਉਸ ਤੋਂ ਬਾਅਦ ਉਹ ਬੰਦਾ ਤੇ ਉਹ ਜਿਹੜਾ ਨਾ ਅਸੀਂ ਹੁਣ ਆਪੇ ਬਾਕੀ ਕਰ ਲੈ ਸਾਂ। ਇਹਨਾਂ ਦੀ ਮਿਹਰਬਾਨੀ ਹੈ ਕਿ ਇਹਨਾਂ ਦਾ ਐਕਸਪਰਟ ਕੁੱਤਾ ਹੈ। ਇਹਨਾਂ ਦਾ ਨੰਬਰ ਜਿਹੜਾ ਤੁਹਾਡਾ ਹੈ ਇੱਕ ਕੁੱਤੇ ਦਾ, ਉਹ ਤੁਹਾਨੂੰ ਭਾਈ ਨਾਸਰ ਸਾਹਿਬ ਦੱਸਣਗੇ। 0302 49 59 900 ਪੂਰਾ 0343 041 7400। ਕਿਸੇ ਭਾਈ ਨੂੰ ਜ਼ਰੂਰਤ ਹੋਵੇ ਇਸ ਨੰਬਰ ਤੇ ਰਾਬਤਾ ਕਰ ਸਕਦੇ। ਗੰਦੀਆਂ ਲੰਡੀਆਂ ਪੁੱਛੇ ਟੀਮਾਂ ਮੰਗਣੀ ਮੰਗਾਣੀਆਂ। ਇਹ ਭਾਈ ਹਸਨ ਸਾਹਿਬ ਕੋਲ ਵੀ ਲੈ ਲਓ, ਇਹਨਾਂ ਨੇ ਜਿਵੇਂ ਉਹਦੀ ਟ੍ਰੇਸਿੰਗ ਕੀਤੀ ਹੈ, ਜਿਵੇਂ ਟ੍ਰੇਸਿੰਗ ਕੀਤੀ ਥੋੜੀ। Likey